सत श्री अकाल जी सारिआं नूं, मैं जगजीत नंगल, तुसीं देख रहे हो सिदक डेयरी फार्मिंग। दोस्तों अज जिहड़ी वीडियो बना रहे हैं बार्डर एरिए दे उत्ते जिला फिरोजपुर दे विच पिंड हाजी वाले दी। हाजी वाला दोस्तों फिरोजपुर तो सारा 10 किलोमीटर सैड ते पिंड पैंदा है। हालांकि जो फिरोजपुर का मैं ना लिया होगा तो थोड़े दिमाग दे विच दोस्तों नीली रावी नसल जिहड़ी ओह घूमी होगी, क्योंकि ये आपां नूं पता है भी फिरोजपुर जिले दे विच जिहड़े कुछ पिंड है जिन्हां दे विच नीली रावी नसल बहुत ज़्यादा जिहड़ी आ उह पाई जांदी है जां लोकां दा शौक है नीली रावी नसल वाल। पर अज जिहड़ी वीडियो दिखाउणी है दोस्तों उहदे च तुहानूं मुरा नसल दीआं मझां दिखाउणियां, ते उह वी इह जिहियां वी तुहानूं भुलेखा हरियाणे दा पऊगा, क्योंकि मुरा नूं हरियाणे दे नाल जोड़िया जांदा है। पर जिहड़ा पंजाब है इहदे च वी जिहड़ियां मुरा नसल दीआं मझां है उह एक्सट्राऑर्डिनरी है, बहुत ज़्यादा सोहणियां है, ते रेट भी दोस्तों हरियाणे के मुकाबले बहुत घट रहिंदा है। पंजाब दे विच जिहड़ी मुरा नसल सांभी भी है। सो सारियां मझां बारे आपां डिटेल च बाई जी होर नाल गलबात करांगे, पुछांगे इन्हां तों कदों कदों मुरा नसल का शौक बनिया ते किवें इन्हां ने चंगे दुध वालियां मझां तैयार कीतियां। ते नाल एक गल मैं पहले ही दस दिंदा वी जिहड़ी इत्थे अज वीडियो बनाउण दा मकसद उह सामणे जिहड़ी तुसीं झोटी देख रहे हो सूण दे बिलकुल नेड़ है, ये इन्हां ने वेचनी है, विकाऊ कीती हुई है। ਇਹਦੇ ਬਾਰੇ ਆਪਾਂ ਡਿਟੇਲ 'ਚ ਗੱਲਬਾਤ ਕਰਾਂਗੇ ਵੀਡੀਓ ਦੇ ਲਾਸਟ ਦੇ ਵਿੱਚ। ਉਦੋਂ ਪਹਿਲਾਂ ਇਹਨਾਂ ਤੋਂ ਦੂਜੀਆਂ ਮੱਝਾਂ ਬਾਰੇ ਥੋੜ੍ਹੀ ਇਨਫੋਰਮੇਸ਼ਨ ਲੈ ਲੈਂਦੇ ਹਾਂ। ਵੀਡੀਓ ਨੂੰ ਦੋਸਤੋ ਐਂਡ ਤੱਕ ਜ਼ਰੂਰ ਦੇਖੋ। ਬਾਈ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਨਾਮ ਦੱਸੋ ਜੀ ਆਪਦਾ। ਲਖਵਿੰਦਰ ਸਿੰਘ ਜੀ। ਲਖਵਿੰਦਰ ਸਿੰਘ, ਠੀਕ ਹੈ। ਪਸ਼ੂ ਤਾਂ ਫਿਰ ਪੁਰਾਣੇ ਹੀ ਰੱਖਦੇ ਹੋ? ਹਾਂਜੀ ਹਾਂਜੀ ਪੁਰਾਣੇ ਹੀ। ਅੱਛਾ, ਇੱਕ ਜ਼ਰੂਰ ਦੱਸ ਦਿਓ, ਮੁਰਾ ਨਸਲ ਦੀਆਂ ਮੱਝਾਂ ਵੱਲ ਧਿਆਨ ਕਦੋਂ ਕਦਾ ਗਿਆ? ਇਹ ਕੋਈ 20 ਸਾਲ ਤੋਂ ਸ਼ੁਰੂ ਕੀਤਾ ਸੀ, ਥੋੜ੍ਹਾ ਥੋੜ੍ਹਾ ਹੌਲੀ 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 ਜਾਂਦੇ ਜਾਂਦੇ। ਠੀਕ ਹੈ। ਅੱਛਾ, ਇੱਕ ਇਹ ਦੱਸ ਦਿਓ ਜੀ ਵੀ ਤੁਸੀਂ ਪਸ਼ੂ ਤੁਹਾਡੇ ਕੋਲ ਚੰਗੇ ਆ, ਮੇਲਿਆਂ ਦਾ ਵੀ ਸ਼ੌਂਕ ਆ, ਲੈ ਕੇ ਗਏ ਹੋ ਕਿਸੇ ਮੇਲੇ ਤੇ? ਜਾਂਦੇ ਮੇਲੇ ਤੇ ਬਹੁਤ ਘੱਟ ਜੀ, 1-2 ਮੱਝਾਂ ਦੀ ਚਵਾਈ ਜ਼ਿਲ੍ਹਾ ਲੈਵਲ ਤੇ ਕਰਾਈ ਸੀ। ਜ਼ਿਲ੍ਹਾ ਲੈਵਲ ਤੇ ਕਰਾਈ? ਕਿੰਨੇ ਕੁ ਦੁੱਧ ਵਾਲੀ ਮੱਝ ਹੁਣ ਤੱਕ ਆਈ ਹੈ ਤੁਹਾਡੇ ਕੋਲ? ਆਪਣੇ ਕੋਲ 22-800 ਤੱਕ ਇਹਨਾਂ ਦੀ ਮਾਂ ਸੀ। ਅੱਛਾ, ਜਿਹੜੀ ਆ ਮੱਝ ਸਾਹਮਣੇ ਦਾ, ਇਹਦੀ ਮਾਂ 22-800 ਤੱਕ ਉਹਦਾ ਦੁੱਧ ਸੀਗਾ? ਹਾਂਜੀ। ਠੀਕ ਹੈ। ਅੱਛਾ, ਉਹ ਵੇਚਦੀ ਆਪਾਂ? ਹਾਂਜੀ ਹਾਂਜੀ ਉਹ ਵੇਚਦੀ ਹੈ। अच्छा, ये जी झोटी है 22-800 वाली जी, एक तो यह दसो जी भी एदा फादर एदा प्यो केड़ा है? ये बली पंजाब है जी। बली जेड़ा बदनी? हाँ जी, जय सिंह दे कोल। ठीक है। अच्छा, ये हुण 91वें सूए सूई भी है? ये दूसरे सूए सूई है जी। ठीक है। किन्ना क दुध ने पीक लैवल ते दित्ता है? पहले सूए 16 लीटर दित्ता है जी, हुण 20 लीटर दुध हो जांदा है जी। 20 इस टाइम है? इस टाइम घट भी जांदा थोड़ा बड़ा, उह तां अपने संभाल दे हिसाब नाल लगभग 20 लीटर इस टाइम चल रहा है। हाँ जी हाँ जी चल रहा है। ठीक है। अच्छा, ये बली सान दी थी है? हाँ जी हाँ जी बली दी है। ठीक है। होर फिर टीके तुसी केड़े वरतदे हो, केड़े सीमन दे पशु थोड़े कोल ज्यादा जां आउंदे आ जिहड़े वरतदे आपां? साडे कोल हरियाणे दे भी हैगे जी। ठीक है। रेडू भी वरतिया है, बली भी वरतिया है। ठीक है। PC 483 भी वरतिया। अच्छा, एक ये जिहड़ी इधर मज सामने टैग पाया हुआ है, हां जी, ये केड़े सान दी है? ये PC 483 दी है जी। ठीक है, चल दी रिजल्ट सानू इन्हां तिन्नां दा बहुत सोहना रिजल्ट मिलया है, रेडू बली ते PC 483। हां जी। ठीक है। ये PC 483 वाली ने किन्ना क दुध दित्ता? इन्हें भी पहले सूए 16 दिता है, पर 18-19 किलो तक दिता है, ऐतकी ऊपर ही जाएगी जी। ठीक है। तीजे सूना है? हाँ जी, तीजे सूए सूना है। ठीक है। उदो अगे एक छोटी झोटी खड़ी है, वह केड़े सान दी? 72-860 है जी। 72-860 वह भी अच्छा यूनिवर्सिटी का ही है जी। ठीक है। ते एक होर कट्टियां थोड़े कोल 3-4 उधर है, ਉਹ ਕਿਹੜੇ ਕਿਹੜੇ ਸਾਨਾਂ ਦੀਆਂ? ਉਹ ਅਸੀਂ ਹੀਰਾ ਵੀ ਵਰਤਿਆ ਜੀ, ਉਹਦਾ ਅਜੇ ਰਿਜ਼ਲਟ ਨਹੀਂ ਆਇਆ ਸਾਡੇ ਕੋਲ। ਠੀਕ ਹੈ, ਮਤਲਬ ਉਹਦੀ ਹੀਰੇ ਦੀ ਕੋਈ ਦੁੱਧ ਨਹੀਂ ਹਜੇ ਤੱਕ ਆਈ? ਹਾਂ ਜੀ, ਉਹ ਆਪਾਂ ਮੱਝ ਸੇਲ ਕਰਤੀ ਸੀ, ਉਹਦੇ ਮਗਰ ਕੱਟੀ ਗਈ ਸੀ ਹੀਰੇ। ਠੀਕ ਹੈ। ਤੇ ਹੀਰੇ ਤੋਂ ਬਿਨਾਂ ਹੋਰ ਵੀ ਕਿਸੇ ਸਾਨ ਦਾ ਬੱਚਾ ਹੈਗਾ ਆਪਣੇ ਕੋਲ? ਨਹੀਂ, ਇਹ ਹੀ ਜ਼ਿਆਦਾ ਆਪਾਂ ਵਰਤ ਰਹੇ ਜੀ, ਹੀਰਾ ਵਰਤਿਆ, PC 483 ਵਰਤਿਆ, 72-860 ਵਰਤਿਆ ਹੈ। ਠੀਕ ਹੈ। ਜੈ ਸਿੰਘ ਵਾਲੇ ਹੁਣ ਕਾਫੀ ਵਰਤਦੇ ਪਏ ਜ਼ਿਆਦਾ ਤਾਂ। ਠੀਕ ਹੈ। ਇਹਦੇ ਬਤਨੀ ਤੋਂ ਜਾਂ ਰੇਡੂ ਵਰਤਦੇ ਪਏ? ਠੀਕ ਹੈ। ठीक है। दोस्तो एक गल मैं इत्थे ऐड कर दिना भी ये झोटी जिहड़ी बाई जय सिंह बदनी वाला जिहदे कोल बली नां दा झोटा है उहदी धी है, थोड़े टाइम दी सूई है, ते 20 किलो दुध दे आस पास चल रही है। हो सकदा 5-4 दिनां विच इहदी लाइव मिलकिंग तुहानूं दिखाईए, क्योंकि इन्हां ने वेचनी नहीं, घरे रखी हुई है। ते तीजे सूए वास्ते ਅੱਗੇ ਇਹ ਹੋਗੀ ਗੱਬਣ ਕੇ? ਨਹੀਂ ਹਜੇ। ਨਹੀਂ ਹਜੇ ਗੱਬਣ ਨਹੀਂ ਹੋਈ। ਕਿੰਨਾ ਚਿਰ ਹੋਇਆ ਨੂੰ ਸੂਈ ਨੂੰ? ਇਹਨੂੰ ਹੋਈ ਗਏ 1-2 ਮਹੀਨੇ ਹੋ ਗਏ। 1-2 ਮਹੀਨੇ ਹੋ ਗਏ। 1-2 ਮਹੀਨਿਆਂ ਦੀ ਸੂਈ ਦੋਸਤੋ ਲਗਭਗ 20 ਕਿਲੋ ਦੁੱਧ ਤੇ ਚੱਲ ਰਹੀ ਹੈ। ਉਮੀਦ ਹੈ ਇਹਦੀ ਲਾਈਵ ਮਿਲਕਿੰਗ ਤੁਹਾਨੂੰ ਬੇਸ਼ੱਕ 2 ਡੰਗਾਂ ਦੀ ਹੋਵੇ, ਇੱਕ ਟਾਈਮ ਖਾਲੀ ਤੇ ਦੂਜੇ ਟਾਈਮ ਦਾ ਦੁੱਧ ਤੁਹਾਨੂੰ ਜਿਖਾ ਕੇ ਦਿਖਾਈਏ, ਕੋਸ਼ਿਸ਼ ਜ਼ਰੂਰ ਕਰਾਂਗੇ। ਇਹ ਤੋਂ ਬਿਨਾਂ ਇਹ ਜਿਹੜਾ ਕੱਟਾ ਆਪਣੇ ਕੋਲ, ਇਹ ਕਿਹੜੀ ਮੱਝ ਦਾ ਜੀ? ਇਸੇ ਦਾ ਹੀ ਹੈ ਜੀ, ਬਲੇਈ ਵਾਲੇ ਦਾ। ਠੀਕ ਹੈ। ਤੇ ਉਹਦਾ ਪਿਓ ਕਿਹੜਾ ਕੱਟੇ ਦਾ?
ਇਹਦਾ ਹੀਰਾ ਹੈ ਜੀ ਹੀਰਾ ਹਾਂਜੀ ਠੀਕ ਹੈ ਤੇ ਇੱਕ ਜਿਹੜੀ ਸਾਹੀਵਾਲ ਗਾਂ ਇਹ ਕਿੰਨੇ ਕਿਲੋ ਦਾ ਇਹ ਐਤਕੀ ਥੋੜਾ ਜਿਹਾ ਥਣ ਖਰਾਬ ਹੋ ਗਿਆ ਜੀ ਅੱਗੇ 18-19 ਇੱਥੇ ਕੱਢ ਜਾਂਦੀ ਸੀ ਠੀਕ ਹੈ ਹਾਂਜੀ ਇਹ ਤਾਂ ਨਹੀਂ ਮੇਲੇ 'ਚ ਪਾਈ ਨਹੀਂ ਮੇਲੇ 'ਚ ਨਹੀਂ ਲਗਾਇਆ ਜੀ ਠੀਕ ਹੈ ਦੋਸਤੋ ਸਾਰੀਆਂ ਜਿੰਨੇ ਵੀ ਪਸ਼ੂ ਆ ਬਾਈ ਕੋਲ ਕੁਆਲਿਟੀ ਦੇ ਹੈ ਇਹ ਗਾਂ ਵੀ ਤੁਸੀਂ ਦੇਖ ਲਈ ਇੱਕ ਇਹਨਾਂ ਨੇ ਝੋਟੀ ਦੋਸਤੋ ਵੇਚਣੀ ਹੈ ਉਹਦੇ ਬਾਰੇ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ ਕਿਹੜੇ ਸਾਂਭ ਦੀ ਹੈ ਕਿੰਨੀ ਕੁ ਉਮਰ ਹੈ ਕਿੰਨਾ ਮਸੂ ਸੋਹਣਾ ਹੈ ਇਹ ਇਹਨਾਂ ਨੇ ਵਿਕਾਊ ਕੀਤੀ ਹੋਈ ਬਾਈ ਜਿਹੜੀ ਆਪਾਂ ਝੋਟੀ ਇਹ ਸੇਲ ਕਰਨੀ ਹੈ ਹਾਂਜੀ ਇਹ ਕਿਹੜੇ ਸਾਂਭ ਦੀ ਧੀ ਹੈ ਰੇਦੂ ABS ਵਾਲਿਆਂ ਕੋਲ ਮੇਰੇ ਖਿਆਲ ਹੁਣ ਹੈਗਾ ਚਾ ਤੇ ਇਹਦੀ ਮਾਂ ਦਾ ਦੁੱਧ ਕਿੰਨਾ ਸੀਗਾ ਇਹਦਾ 2800 ਹੀ ਸੀ ਇਹ ਦੋਵੇਂ ਇੱਕੇ ਮੱਝ ਦੀਆਂ ਧੀਆਂ ਜੀ ਇੱਕੇ ਮੱਝ ਦੀਆਂ ਧੀਆਂ ਠੀਕ ਹੈ ਇਹ ਹੁਣ ਕਿੰਨਾ ਮਸੂ ਸੂ ਰਹੀ ਹੈ ਇਹ ਦੂਸਰਾ ਸੂ ਰਹੀ ਹੈ ਦੂਜੇ ਸੂ ਹੀ ਇਹਨੇ ਸੂਣਾ ਠੀਕ ਹੈ ਤੇ ਇਹਦਾ ਪਹਿਲੇ ਸੂਏ ਦਾ ਕੀ ਰਿਕਾਰਡ ਰਿਹਾ 16 ਲੀਟਰ ਪੂਰਾ ਸੀ ਜੀ 16 ਲੀਟਰ ਪਹਿਲੇ ਸੂਏ ਦਿੱਤਾ ਠੀਕ ਹੈ ਤੇ ਹੁਣ ਇਹ ਗੱਭਣ ਕਿਹੜੇ ਸਾਂ ਤੋਂ ਇਹ ਹੁਣ ਫਿਰ ਬਲੀ ਪੰਜਾਬ ਤੋਂ ਹੀ ਗੱਭਣ ਹੈ ਜੀ ਬਲੀ ਤੋਂ ਉਸੇ ਤੋਂ ਠੀਕ ਹੈ ਤੇ ਇਹਦੇ ਕਿੰਨੇ ਦਿਨ ਰਹਿੰਦੇ ਸੂਣ ਚ ਇਹਦੇ ਅੱਜ 10 ਮਗਰ ਹੋਇਆ 28 ਮਗਰ ਨੂੰ ਵੈਸੇ ਦਿਨ ਪੂਰੇ ਹੋਣੇ ਆ ਠੀਕ ਹੈ ਮਤਲਬ ਹਜੇ 18 ਦਿਨ ਤੁਹਾਡੇ ਹਿਸਾਬ ਚ ਇਹਦੇ ਪਏ ਆ ਜੋ ਸਾਡੇ ਕੋਲ ਡਿਟੇਲ ਲਿਖੀ ਜਾਂਦੀ ਸਾਰੇ ਟੀਕੇ ਦੀ ਜੋ ਵੀ ਸਾਰੀ ਠੀਕ ਹੈ ਉਹਦੇ ਹਿਸਾਬ ਦੇ ਨਾਲ ਤਾਂ ਅਜੇ ਫਿਰ 17-18 ਦਿਨ ਰਹਿੰਦੇ ਆ ਠੀਕ ਹੈ ਅੱਛਾ ਇਹਦਾ ਰੇਟ ਆਪਾਂ ਕੀ ਰੱਖਿਆ ਰੇਟ ਮੌਕੇ ਤੇ ਹੀ ਕਰਾਂਗੇ ਜੀ ਮੌਕੇ ਤੇ ਕਰਾਂਗੇ ਹਾਂਜੀ ਠੀਕ ਹੈ ਦੋਸਤੋ ਰੇਟ ਮੌਕੇ ਤੇ ਹੋਊਗਾ ਰੇਦੂ ਦੀ ਧੀ ਹੈ ਤੇ ਗੱਭਣ ਅੱਗੇ ਬਲੀ ਸਾਨ ਤੋਂ ਵੱਧਣੀ ਆਉਂਦੀ ਤੇ ਨਾਲ ਇਹ ਦੱਸ ਦਿੰਦਾ ਵੀ ਇਹਦੀ ਮਾਂ ਦਾ ਜਿਹੜਾ ਦੋਸਤੋ ਦੁੱਧ 22800 ਡਿਸਟ੍ਰਿਕਟ ਲੈਵਲ ਤੇ ਜ਼ਿਲ੍ਹੇ ਲੈਵਲ ਤੇ ਜਿਹੜਾ ਰਿਕਾਰਡ ਹੈ ਦੁੱਧ ਦਾ ਜਿਹੜਾ ਬਾਈ ਜੀ ਹੋਰਾਂ ਨੇ ਚਵਾਇਆ ਖੋਲੋ ਬਾਈ ਜੀ ਨੂੰ ਦੋਸਤੋ ਸਿੰਘਾਂ ਤੋਂ ਲੈ ਕੇ ਪੂਛ ਤੱਕ ਤੁਸੀਂ ਫੁੱਲ ਬਿਊਟੀ ਦੇਖੋਗੇ ਬਿਲਕੁਲ ਗੋਲ ਕੁੰਡਾ ਸਿੰਘ ਹੈ ਬਹੁਤ ਸੋਹਣੀ ਸ਼ੇਪ ਦਾ ਤੇ ਵਜ਼ਨ ਵੀ ਕਾਫੀ ਹੈ ਦੋਸਤੋ ਝੋਟੀ ਦਾ ਬਾਕੀ ਦੁੱਧ ਪਹਿਲੇ ਸੂਏ 16 ਕਿਲੋ ਦੂਜੇ ਸੂਏ ਉਮੀਦ ਬਾਈ ਨੂੰ ਜਿਹੜਾ 20 ਪਲੱਸ ਦੀ ਹੈ ਤੇ ਇਹਦਾ ਦੋਸਤੋ ਹਵਾਨਾ ਜਿਹੜਾ ਦੱਸਦਾ ਵੀ ਹੈ ਵੀ ਇਹਨੇ ਦੁੱਧ ਚੰਗਾ ਦੇਣਾ ਹੈ ਥਾਣ ਜਿਹੜਾ ਬਿਲਕੁਲ ਕਾਰਨਰ ਤੇ ਲੱਗਾ ਵੱਡੇ ਹਵਾਨੇ ਦੀ ਝੋਟੀ ਹੈ ਢਾਂਚਾ ਉੱਤੋਂ ਦੇਖੋਗੇ ਉਹ ਵੀ ਤੁਹਾਨੂੰ ਲੱਗੂਗਾ ਚੌੜੀ ਝੋਟੀ ਹੈ ਚੰਗੀ ਮਾਂ ਦੀ ਤੇ ਚੰਗੇ ਧੀ ਦੀ ਚੰਗੇ ਪਿਓ ਦੀ ਦੋਸਤੋ ਧੀ ਹੈ ਤੇ ਉਮੀਦ ਹੈ ਵੀ ਇਹਨੇ ਚੰਗਾ ਦੁੱਧ ਹੀ ਦੇਣਾ ਕਿਉਂਕਿ ਬਲੱਡ ਲਾਈਨ ਜਦੋਂ ਸਟਰੋਂਗ ਬਣ ਜਾਂਦੀ ਹੈ ਚੰਗੀ ਬਣ ਜਾਂਦੀ ਹੈ ਤਾਂ ਉਹਦੇ ਬੱਚੇ ਹਮੇਸ਼ਾ ਦੁੱਧ ਤੇ ਆਉਂਦੇ ਆ ਇੱਥੇ ਰੁਕਿਓ ਮਾੜਾ ਥਣ ਚ ਦੋਸਤੋ ਜੇ ਅੱਗੇ ਪਿੱਛੇ ਗੈਪ ਦੇਖੋਗੇ ਬਿੱਥੀ ਦੇਖੋਗੇ ਤਾਂ ਲਗਭਗ ਫੋਟਾਂ ਨੂੰ ਤੇ ਪੂਰੇ ਥਣ ਜਿਵੇਂ ਮਿਣਕੇ ਲਾਏ ਹੁੰਦੇ ਆ ਦੋਸਤੋ ਇਦਾਂ ਦੇ ਜਿਹੜੇ ਹਵਾਨੇ ਦੀ ਇਹ ਝੋਟੀ ਹੈ ਥਣ ਬਿਲਕੁਲ ਚਾਰੇ ਇੱਕੋ ਜੇ ਬਿੱਥੀ ਬਹੁਤ ਜ਼ਿਆਦਾ ਆ ਥੋੜਾ ਜਿਹਾ ਪਸ਼ੂ ਉੱਪਰੇ ਬੰਦੇ ਤੋਂ ਡਰਦਾ ਹੁੰਦਾ ਗੱਭਣ ਬਾਲਾ ਦੋਸਤੋ ਇਹਨੂੰ ਤੰਗ ਪਰੇਸ਼ਾਨ ਵੀ ਨਹੀਂ ਕਰਦੇ ਚੰਗੀ ਝੋਟੀ ਹੈ ਰੇਟ ਵੀ ਦੋਸਤੋ ਉੱਚਾ ਹੀ ਰਹਿਣਾ ਕਈ ਵੀਰ ਪੁੱਛਦੇ ਹੁੰਦੇ ਆ ਵੀ ਤੁਸੀਂ ਰੇਟ ਵੀਡੀਓ 'ਚ ਕਰਦੇ ਨਹੀਂ ਸੋ ਦੋਸਤੋ ਇਹ ਕਈ ਵੀਰਾਂ ਰੇਟ ਜਿਹੜੇ ਚੰਗੇ ਪਸ਼ੂ ਦੇ ਨਹੀਂ ਕੀਤੇ ਜਾਂਦੇ ਕਾਰਨ ਜਿਹੜੇ ਫਾਲਤੂ ਕਮੈਂਟ ਹੈ ਉਹਨਾਂ ਤੋਂ ਕਈ ਵੀਰ ਪਰੇਸ਼ਾਨ ਹੋ ਜਾਂਦੇ ਆ ਕਿਉਂਕਿ ਜਿਹੜੀ ਮਿਹਨਤ ਹੈ ਦੋਸਤੋ ਉਹ ਹਰੇਕ ਵੀਰ ਕਰਦਾ ਤੇ ਉਹਦਾ ਮੁੱਲ ਉਹ ਚਾਹੁੰਦਾ ਵੀ ਉਹਨੂੰ ਮਿਲੇ ਜਿਹੜੇ ਵੀਰ ਨੇ ਨਹੀਂ ਖਰੀਦਣੀ ਜੇ ਉਹਦਾ ਰੇਟ ਖਰਾਬ ਕਰਦਾ ਤਾਂ ਉਸ ਗੱਲ ਨੂੰ ਹਰੇਕ ਵੀਰ ਚੰਗਾ ਨਹੀਂ ਸਮਝਦਾ ਸੋ ਦੋਸਤੋ ਇਹ ਝੋਟੀ ਵਿਕਾਊ ਹੈ ਬਹੁਤ ਸੋਹਣਾ ਹਵਾਨਾ ਜੇ ਤੁਸੀਂ ਇੱਥੋਂ ਦੇਖੋ ਦੋਸਤੋ ਪਿੱਛੇ ਨੂੰ ਵੀ ਪੂਰਾ ਕੱਢਦੀ ਆਉਂਦੀ ਹੈ ਅੱਗੇ ਨੂੰ ਤਾਂ ਹਵਾਨਾ ਹੈਗਾ ਹੀ ਹੈ ਬਾਕੀ ਥਣ ਦਾ ਜਿਹੜਾ ਸਹਿਜ ਹੈ ਉਹ ਵੀ ਦੇਖਣ ਵਾਲਾ ਹਵਾਨੇ ਦੀ ਕੁਆਲਿਟੀ ਦੱਸਦੀ ਹੈ ਵੀ ਇਸ ਝੋਟੀ ਨੇ ਦੁੱਧ ਦੇਣਾ ਹੈ ਕਿੰਨਾ ਚਿਰ ਇਹਦੇ ਬਾਰੇ ਦੋਸਤੋ ਗੱਲਾਂ ਬਾਤਾਂ ਕਰ ਲਓ ਤੁਸੀਂ ਇਹਦੇ ਬਾਰੇ ਲੰਬਾ ਟਾਈਮ ਗੱਲਬਾਤ ਕਰ ਸਕਦੇ ਹੋ ਕਿਉਂਕਿ ਇਹ ਫੁੱਲ ਰਿਕਾਰਡ ਵਾਲੀ ਝੋਟੀ ਹੈ ਅਤੇ ਚੰਗੀ ਬਲੱਡ ਲਾਈਨ ਦੀ ਹੈ ਸੋ ਇਹ ਵਿਕਾਊ ਹੈ ਇਹ ਤੋਂ ਬਿਨਾਂ ਤੁਹਾਨੂੰ ਜਿਹੜੀ PC 483 ਦੀ ਝੋਟੀ ਹੈ ਤੀਜੇ ਸੂਏ ਸੂਣ ਵਾਸਤੇ ਗੱਭਣ ਹੈ ਇਹ ਵੀ ਤੁਹਾਨੂੰ ਦਿਖਾ ਦਿੰਦਾ ਇਹ ਹਾਲਾਂਕਿ ਹਜੇ ਟਾਈਮ ਲੈਂਦੀ ਹੈ ਦੋਸਤੋ ਇਹ ਵਿਕਾਊ ਨਹੀਂ ਗੀ ਸਿਰਫ ਇੱਕ ਝੋਟੀ ਬਾਈ ਜੀ ਹੋਰਾਂ ਨੇ ਉਹ ਵੇਚਣੀ ਹੈ ਕੁਛ ਇੱਧਰ ਝੋਟੀਆਂ ਹੋਰ ਵੀ ਬਾਈ ਕੋਲ ਇਹ ਚੰਗੀਆਂ ਦੋਸਤੋ ਕਿਉਂਕਿ ਸੀਮੈਂਟ ਸਾਰਾ ਸਿਲੈਕਟਡ ਵਰਤਦੇ ਹੈ ਅਤੇ ਇਹੀ ਦੋਸਤੋ ਵਾਰ ਵਾਰ ਜਿਹੜਾ ਤੁਹਾਨੂੰ ਬੇਨਤੀ ਕਰਦਾ ਹੁੰਦਾ ਵੀ ਤੁਸੀਂ ਕੋਈ ਵੀ ਨਸਲ ਜੇ ਤਿਆਰ ਕਰਨੀ ਹੈ ਜੇ ਤੁਸੀਂ ਨਸਲ ਤਿਆਰ ਕਰਨੀ ਹੈ ਤਾਂ ਉਹਦੇ ਲਈ ਜ਼ਰੂਰੀ ਹੈ ਦੋਸਤੋ ਚੰਗੇ ਦੁੱਧ ਵਾਲੀ ਇੱਕ ਅੱਧੀ ਮੱਝ ਖਰੀਦੋ ਬੇਸ਼ੱਕ ਵੱਧ ਸੂਇਆਂ ਵਾਲੀ ਖਰੀਦ ਲਓ ਅਤੇ ਪਰ ਉਹਦੇ ਟੀਕੇ ਜੇ ਚੰਗੇ ਭਰਾਉਂਦੇ ਜਾਓਗੇ ਤਾਂ ਨਸਲ ਸੁਧਰਦੀ ਜਾਣੀ ਹੈ ਬਾਈ ਨੇ ਵੀ 20 ਸਾਲ ਪਹਿਲਾਂ ਦੋਸਤੋ ਇਸ ਪਾਸੇ ਧਿਆਨ ਕੀਤਾ ਸੀ ਅੱਜ ਇਹਨਾਂ ਕੋਲ ਬਹੁਤ ਚੰਗੀਆਂ ਝੋਟੀਆਂ ਜਿਹੜੀਆਂ ਉਹ ਤਾਂ ਹੀ ਆਈਆਂ ਸਾਹਮਣੇ ਜਿਹੜੀਆਂ ਝੋਟੀਆਂ ਦੋ ਤੁਸੀਂ ਦੇਖ ਰਹੇ ਹੋ ਦੋਸਤੋ ਇਹ ਹੀਰੇ ਸਾਂਭ ਦੀਆਂ ਜਿਹੜਾ ਹਰਿਆਣੇ ਦੇ ਵਿੱਚ ਹੈ ਸੋ ਬਾਕੀ ਜਿਹੜੀਆਂ ਝੋਟੀਆਂ ਉਹਨਾਂ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ ਇਹ ਕਿਹੜੇ ਸਾਂਭਾਂ ਦੀਆਂ ਹੈਗੀਆਂ ਜ਼ਿਆਦਾ ਸੀਮਨ HLDB ਦਾ ਅਤੇ ਕੁਛ ਹੁਣ ਜਿਹੜਾ ਪ੍ਰਾਈਵੇਟ ਤੌਰ 'ਤੇ ਦੋਸਤੋ ਉਹ ਸੀਮਨ ਬਾਈ ਜੀ ਹੋਰਾਂ ਨੇ ਬਲੀ ਸਾਨ ਆ ਜਿਹੜਾ ਵੱਧਣੀ ਦੇ ਵਿੱਚ ਉਹਦਾ ਵਰਤਣਾ ਸ਼ੁਰੂ ਕੀਤਾ ਅਤੇ ਇਸ ਝੋਟੀ ਦੀ ਲਾਈਵ ਮਿਲਕਿੰਗ ਤੁਹਾਨੂੰ ਇਸੇ ਘਰ ਦੇ ਵਿੱਚੋਂ ਛੇਤੀ ਕੋਸ਼ਿਸ਼ ਕਰਾਂਗੇ ਇੱਦਾਂ ਦਾ ਪ੍ਰਬੰਧ ਬਣਾ ਕੇ ਤੁਹਾਨੂੰ ਦਿਖਾਉਣ ਦੀ
20 किलो दुध ते दोस्तों ये झोटी चल रही उच्चे लंबे कद दी है ते एक झोटी दोस्तों इन्होंने बाई होरां ने वेच देनी है इसे झोटी की भैन है पर प्यो दोनों दे अलग अलग है। सो धन्यवाद दोस्तों वीडियो देखने वास्ते। एक गल होर तुहानूं दस देना भी जिहड़ा बाई जी होरी फीड का फार्मूला इत्थे बना के आप फीड वरतदे है उहदे फार्मूले की फोटो मैं दोस्तों स्क्रीन उत्ते ला रहा ये क्योंकि इन्होंने 10 क्विंटल फीड बनाई सी उस हिसाब से सी ते मैं 1 क्विंटल का फार्मूला तुहानूं तैयार करके स्क्रीन उत्ते ला दूंगा आपदे किसी भी बेशक वैटनरी डॉक्टर के नाल राय करके तुसी वो फार्मूला तैयार करा लो। उम्मीद है उस फार्मूले नाल चंगे दुध ते जिहड़ियां मझां तुहाडियां चलनगियां। धन्यवाद दोस्तों वीडियो देखने वास्ते।